745 ਨੂੰ ਆਪਾਂ ਚੈੱਕ ਕਰਨ ਜਾ ਰਹੇ ਹਾਂ ਸੁਪਰ ਸੀਡਰ ਤੇ। 7 ਫੁੱਟਾ ਗਰਵਾਜ ਵਾਲਿਆਂ ਦਾ ਸੁਪਰ ਸੀਡਰ ਆ। ਦੇਖਦੇ ਹਾਂ ਇਹਦੀ ਲਿਫਟ ਲੁਫਟ ਕਿਵੇਂ ਆ, ਝਾਕੜਾ ਹੁੰਦਾ ਮੂਹਰੋਂ ਕਿ ਨਹੀਂ ਹੁੰਦਾ। ਬਾਕੀ ਚਲਾ ਕੇ ਦਿਖਾਵਾਂਗੇ ਤੁਹਾਨੂੰ, ਤੁਸੀਂ ਦੇਖਿਓ ਕਿਵੇਂ ਲੱਗਾ, ਕਮੈਂਟ ਕਰਕੇ ਦੱਸਿਓ ਵੀ ਵਧੀਆ ਲੱਗਿਆ। ਦੇਖਦੇ ਹਾਂ ਵੀ 45 ਦਾ ਕੀ ਫਰਕ ਆ। ਪਹਿਲਾਂ ਆਪਣੇ ਕੋਲ DI 50 ਤੀ, ਇਹ 3 ਸਪੀਡ 4x4 ਲੈਤਾ।